असलामुअलैकुम जिमें कि सारे दोस्त जानते हैं असं एक कहानी दरबार का आगाज़ किया तो उस सिलसिले अज असी स्याले की धुप जी होंगी बड़ी स्वादी लगती है तो एवं धुप सेकते पे से तो ख्याल आए क्यों ना प्रोफेसर सलीम अख्तर डेरा साहब तो अब मोड़े कहानी सुन ली जाए तो सर अज की कहानी सानू धुप दे विच ही सुना दिओ ताकि असी धुप भी सीखीए थोड़ा जिहा कहानी का जिहड़ा ना नतीजा भी कढ़ीए जी बहुत शुक्रिया अपना तकी साहब। आज दी जड़ी कहानी है उसका उनवान है दियो ते दीवाना। वाह दियो थोनू पता है बला नू आंदन ते दीवाना तुसी एक पागल बंदे नू कह लो जज्बाती बंदे नू कह लो। आंदन के किसे जगह ते एक दीवाना नां दा बंदा रहंदा सी ते एक बारी वह किदें किसी रुख की टाहनी वढ़दा पिया है। अचानक एक वड्डा टीहुण जिहड़ा आई वह डट्ठा उंदी पीली ते पीली उंदी भज गई। हुण उहनूं हस्पताल जिहड़ा ना लै गए ते बड़ा लंबा चौड़ा इलाज आई उहदा। उह उत्थों काला पिया कोई दिया नूं ते उत्थों नस वगिया। इसलिए उस नसिया ना उत्थों हस्पताल तों एक छपरी किदें उहनूं नज़र आई उत्थे जा के उह रवण लग पिया। पट्टी लगी हुई आई उन पट्टी उस खोल ली। गर्मिया दे दयाल आन पट्टी जिम्मे उस खोल ली मखियां ढे सारियां जिदू कि कट्ठी होके उहदे उत्ते जखम उत्ते आके बह गई। उस बड़ी कोशिश कीती बई वह हटावे मखियां नूं पर वह कोई ना हटे हाथ मारे एक बारी तो पिछा हटे नो मुड़ आके बह जावे। उन्हूं कावड़ चढ़ी उस आख्या ऐसी तैसी इन्हां मखियां दी। उस एक लित्तर अपना ला लिया वह मखियां नूं मारन जोड़ खड़ोता। जिसले वह सारियां मखियां मार रहा ना जी उस गिणिया उस आख्या एक दो त्राए वह गिणद्या गिणद्या कि नहीं 500 मखियां। वाह वाह बड़ा काम कीता। हाँ जिसले मार रहा ना तो उस एक तख्ती लकड़ की लै ली उत्ते उस लिखिया बई 500 मारे। यह तो ना लिखियो 500 मखियां या मखियां दे जी मारे मैं 500 मारे। वो हुण एक जंजीरी उस तख्ती नू पाई ते गाले च उस लटका लई लमका लई। उस हुण ओह निकलिया उथों छपरी तू ते ऐदू किसे ढारी च वड़े किसे थे नू किदें गलियां महल्यां दे विच निकले। हुण ओह मुलूक वेखे ते हैरान होवे बई इस 500 बंदा मारिया होया। ओ कोई बादशाह ताई वी ये गल लपेट गई भई इत्थे एक दीवाना जिहा बंदा वधा है ते उस 500 बंदे मारे ते ना सिर्फ मारे सो बल्कि अलाल इलान दसदा वधा है ते तख्ती गाले मुडू गत्ती वधा। उन्हें आख्या भी सदो उस नूं ओह जिहड़ा एडा बहादुर बंदा है भी जिस 500 बंदे मारे ओ खैर ओ उन्हूं सद्या उन्हें दीवाने नूं बादशाह दे सामे उन्हें दरबारे बैठा पेश कीता। हां भई दीवाने सुनिया है तुम 500 मारे। उस आख्या जी हाँ मैं मारे। उस आख्या तू तो मुड़ बड़ा बहादुर बंदा होयो। उस आख्या जी हाँ बिल्कुल बहादुर हाँ। उस आख्या तेरी बहादुरी असी तां मनीए बई ओ वेंदा पिया पर दूर जंगल दे नेड़े ओ पहाड़ पे दिसदे। उस आख्या जी हाँ वेंदा पिया। उस आख्या उन्हां पहाड़ां दे विच एक गार है उत्थे बला एक रांदी निकलदी है ते साढ़े 8-10 बंदे डिकार जांदी। असी तां बड़े जलील हां उस बला तों ते जे तू एडा वजबोर है ते एडा तू बहादुर है तू उस नूं मारे ना बला नूं ते मोड़ असी तैनूं मन्नी। हो सके जी आ बिल्कुल मैं मरेसा बिल्कुल मरेना। उन्हें कहा ठीक है जी तू मार मुड़ तेनू असी इनाम दिसाए बला मारी दा। जी मैं बिल्कुल मरेना बला नू मैनू राह समझाओ। ओ जेड़े बादशाह दे सारे वजीर आन उन्हें कहा भई आ वेंदा पिया तू आई निकल से पर जंगल आई उन्दे चूंदे आ ते ओ पर पहाड़ है उत्थे आई उत्थे जा मारनी। उस आख्या ठीक है टुर पे उत्थे जिसे जावे ते बंदे राह च उन्हू टकरे बी केड़ी एदे केड़ा तेरा मुंह लायो एदे किते जांदा पिया। उस आख्या जी मैं बला नू मारन जा। उन्हें आख्या कमला हो गया तू गला जेना है उस तेरा एक गिरा करना है ते डिकार भी उस कोई नहीं लैना ते तू ओदे की करन जाऊं। उस आख्या नहीं मैं मारसा
उसले खैर तुर पिया उस पासे राह जिसले ओ जांदा पिया ना उत्ते कोई बंदा पनीर दे पेड़े वेचदा पिया। उस आख्या भैया यार दो पेड़े मैनू देंदा मुल नाल हो सके बिलकुल और पैसे दे जेड़े भी उस पैसे मंगे उस उन्होंने दिते तो दो पेड़े उस हाथे चढ़ा के हूँ टुरदा टुरदा उसे जंगल चू निकलिया ते अगा पहाड़ ते गार दा जेड़ा हा ना मुंह उन्होंने दिस गया उत्ते बूआ लगा हुए निशान दा उन्हू जिसले उस बूहे नू वेखे ना ते उस लत नाल जोर जोर दी लत्ता दो चार मारिया ते चंगा कड़कार पिया उस बूहे ते ओ झटक होया ना ते जी ओ बलां अंदरू जेड़ा देओ आई ओ गरजदा निकलिया चिंगाड़दा होया कावड़ करेंदा भी किन जुरे जुरा तो ये मीरे बूहे ते आके ऐं यार हाय लत्ता मारे ते खड़ोक करे हाय ओ जिसले ओ बोल के निकलिया ना ते उस दीवाने आख्या भाई जरा मठी आवाज नाल गाल कर मेरे नाल हाँ नहीं तो मैं तेरा ओ ए हशर करसा जेड़ा इन्ना पत्थरां दा उस हाथी तो पनीर आते इन्ना पत्थरां दा जेड़ा मैं हशर पे करदा ना ओ तेरे नाल मैं उस मुठियां आपस दोवें घुटियां ना जी ओ पनीर आ पोलना जे ओ तो खैर टुकड़े टुकड़े होके ढह गया। उसा क्या भाई ये था भाई बड़ी कोई मैथू भी डाढ़ी बला है भाई जैसा दो मुठियां घुटियां नो ते पत्थर है रेजा रेजा टुकड़ा टुकड़ा हो गया। उसा क्या नहीं मैं तू मेरा बेली है अगा बाजे अगा गार एच रहो तू भी मेरे नाल रहो तेरी मेरी केड़ी दुश्मनी अगा बाजे जिसले दें होया ना जी उस आख्या दियो भाई क्यों ना मैं अजमाई तो सही भाई कितनी एक ताकत आली बड़ा है जेड़ी मैं इत्थे आ पई है। उस आख्या भाई उतां उठी उन उठाए उस दीवाने नू उस की गल है उस आख्या आगा बाजिया एक काम है ते आ नेड़े पेरा हेठां लै के ना गार दे हेठां जंगल ले जाउणा। उस आख्या हला जाने आ काम की उस आख्या उत्थे जा के तैनूं दसेसां ओ जिसले जंगल च वग गए ना जी उस हुण त्रै चार रुख खलोते हुए आ उस जेड़ा देव आई उस उन्होंने ना जफ्फी पाई ते जिम्मे मूली गाजर नहीं पटींदी ऐ पट के सट छे रुख तराए। उस आख्या भाई ओ सानू हुण लकड़ दी लोड़ है ठीक है ना जी अग बालनी हुंदी है ते आए रुख पट्टण आए हैं ते जिसले ओ पट रहा ना ते उस मुड़ उस दीवाने नू आख्या लाए भाई हुण तेरी वारी तू पट। उस कदी ओ रुखां नू वेखे बे एडे एडे रुख है ते आखे जे भाई ए ना मैथू पटी आए ते इन ता पता लग जाना है भाई इन दे पल्ले ता कुछ नहीं ये ता एवें इस डराया होया ते इस मैनू खा जाना। ओ अई नजर मारी उस ना ही सारे अई जंगल आ उस आख्या भाई मैनू ना निशान दा एक रस्सा लिया दे। उस आख्या कितना एक रस्सा उस आख्या भाई आ जितनी एक तुए जफ्फी पा के आ रुख पट्टे ना इस दा कोई 40-50 गुना वड्डा रस्सा मैं चाहिदा रस्सा। उस आख्या ते एडी रस्से नु तोए की करना उस आख्या मैं सारा जंगल इक सवारी पटसा इना दे इना रुखां दे लामी वाल के ना उस रस्से नाल पटसा। उस आख्या तू तो अल्लाह दे बंदे आ भाई एडी भी सानू काई नहीं लोड़ लकड़ दी जेड़ा तू सारा जंगल वीरान करूं है भाई असी तो इत्थे आने आए परिंदियां दा शिकार करिंदा है खाने आ जानवर हिरण दा शिकार करेना है ते तू तो हर शे दी बेड़ी बोलू है ते इत्थे जंगली जिंदगी मुक जासी ते असी खसाए की जेड़ा असी करे। उस आख्या भाई तू रहण दे मैं शरे तू जीत गया तू जीत गया तू शरे जीत गया आ ओ मोड़ आके ना जी गारे रवन लग पे हूं दिल थोड़ा थोड़ा ना डर उनके बह गया बलां दे उस दे डर उसके बह गया। उस आख्या भाई इस तू कि मैं जान छुड़ावा भाई जेड़ा एडा जुर्रा ताला है एक मेरे वास्ते कदा मुसीबत कई वड्डी बन सी गया। उस आख्या भाई ना ये किदई हेठा किसे काम नू जिसले इस पहाड़ दे हेठा लवण वास्ते जाना ना जी उत्तू मैं वड्डे वड्डे पत्थर चा सटेसा ते इंदे सिरे चा पौसन ते ए मर जास। ओ एवें आ एक वारी ओ कि नहीं दीवाना हेठा लहुआ ओ दियो वेख्या उस उत्तू पत्थर ढेर सारे सट्टे एक अद्धा जैसे सट्टिया ना उस
दीवाने नु भी सुर लग गई आज ता रब साई उतू जड़ा ना रूह दे गेबियां दी जेड़ी है ना मी पिया वसैंदा उस आख्या भाई के बला है भाई मैं एडे एडे पत्थर सट्टे नो ते उन्ना पत्थरा नु ए रूह दे गेबे बनाई खड़ा उस आख्या भी ए इंज इंदे नाल जेड़ा ना मुकाबला मुश्किल। खैर वह मुड़ आके गार दे वेच जेड़ा ना रात सात जेड़ा ना ओ रमण लग पाए। उस आख्या हुण इस वारी दीवाने आख्या उस आख्या भाई अगे तू शर्तां मेरे नाल लैंदा रहा ना हुण मैं भी एक शर्त लाउणी तेरे नाल। उस आख्या की उस आख्या मुड़ मैं तैनूं देण दसेसां। उस आख्या अल्लाह ठीक हो गया। वो खैर जंगल दे विच आया वेख उस पे जिहड़ा चंगा वड्डा रुख आ ना जी उत्थे उस अपना उहदा जिहड़ा मोढा तना जिहड़ा उहदे विच उस बर्मा लै लिया बर्मा लै के ते उस चंगा ना वो उत्थे मोरी एक खाट लई निशान दी ठीक है। वो जिहड़ा उहदा बूरा डट्ठा आई हेठा वो लक्केड़ वो उस चाही मुड़ उस मोरी दे विच पोली जी बाहर छड्डी ते छेल जेड़ी लाई आसू ला के ते ओ बर्मे नाल मोरी कीती आसू छेल मोड़ उस गिलू नाल ना उत्ते रुख दे चमोड़ छड़ी तो एवें लगे भी इत्थे कुछ नहीं होया होया जिसले दे हो रहा ना ते उस आप पुछया दियो उस आख्या भी ओ तो आख्या भी असी कुछ रेत लाउणी है ते कोई वेखना वे केड़ा ताकत इच ढेर। उस आख्या जी आ उस आख्या मुड़ दस उस आख्या टोरिया हेठां जंगल चलिए जिस जंगल च आ गए ना उस आख्या वेंदा पिया रुख उस आख्या जी वेंदा पिया उस आख्या भाई ताकत अं जजमानी है भाई असा ना इन अपनी अपनी अंगली मंडनी है रुख दे जिंदी अंगल डूगी गई ढेर ढेर ताकतवर उसी शरे जित जित सी। उस आख्या आला उस आख्या भैले हूं तेरी वारी है इस बारी उस दीवाने दो आख जितनी कुंदी ताकत आ जी अंगल आसू उस की उस मंडी ऐ पिछू लिया के पूरी टड नाल बड़ा होया कुतरा दो त्रै इंचियां अगा रुख दे विच वड़ी हो सी अंगल। हो सकया भाई मेरी ता आया या जुरत हुण उन ता पता आ भयो मैं किथे मोरी करके गयो आ उस पिछू लिया मुक्का बनाया ना ते विच वाड़ियो सो ते ओ ता पूरी बांह दी अंदर वाड़ गई ਉਹਦੀਆਂ ਤਾਂ ਦਿਓ ਦੀਆਂ ਅੱਖੀਆਂ ਬਾਹਰ ਜਿਵੇਂ ਨਿਕਲਦੀਆਂ ਨੂੰ ਸਕਿਆ ਧੀਆ ਇਹ ਤਾਂ ਮੈਥੋਂ ਵੀ ਕਾਹੇ ਵੱਡੀ ਬਲਾਂ ਹੈ ਇਹ ਤਾਂ ਮੈਥੋਂ ਵੀ ਕਾਹੇ ਵੱਡੀ ਬਲਾਂ ਹੈ। ਉਹ ਸਕਿਆ ਬਈ ਤੂੰ ਨਾ ਸ਼ਰੀਅਤ ਇਹ ਜਿਹੜੀ ਹੈ ਜਿੱਤ ਗਿਓ ਹੁਣ ਉਹ ਮੁੜ ਆ ਕੇ ਰਾਤੀ ਗਾਰ ਵਿੱਚ ਰਵਣ ਲੱਗ ਪਿਆ ਉਹ ਹੁਣ ਨਾ ਸੋਚਣ ਲੱਗ ਪਿਆ ਬਈ ਹੁਣ ਮੈਂ ਇਹਨੂੰ ਜਿੱਤਣ ਤੇ ਮਾਰਾਂ ਨਾ ਨਾ ਗੱਲ ਨਹੀਂ ਬਣਦੀ ਇਹ ਨਾ ਹੋਵੇ ਬਈ ਇਹ ਇਤਨੀ ਤਾਕਤ ਚ ਆ ਜਾਵੇ ਬਈ ਇਹ ਮੈਨੂੰ ਮੁੰਡੂ ਮਾਰ ਖੜਾ ਰਹੇ ਉਸ ਦਿਓ ਆ ਕੇ ਉਹ ਹੁਣ ਸੋਚਦਾ ਰਹਿੰਦਾ ਬਈ ਇਹਨ ਕਿਵੇਂ ਯਾਰ ਮੈਂ ਮਾਰਨਾ ਦੇ ਹੋਇਆ ਉਸ ਆਖਿਆ ਇੰਜ ਹੈ ਬਈ ਯਾਰ ਇੱਕ ਹੋਰ ਤੇਰੇ ਨਾਲ ਅੱਜ ਮੈਂ ਸ਼ਰਤ ਲਾਉਣੀ ਹੈ ਅੱਜ ਮੁੜ ਸਾਡੀ ਇੱਕ ਅਸੀਂ ਅਜ਼ਮਾਉਣਾ ਇੱਕ ਦੂਏ ਨੂੰ ਸਕਿਆ ਕੀ ਹੋ ਸਕਿਆ ਉਹ ਮੁੜ ਤੈਨੂੰ ਜੰਗਲ ਜਾ ਕੇ ਜਿਹੜਾ ਨਾ ਦੱਸੇ ਸਾਂ ਉੱਥੋਂ ਉਸ ਇੱਕ ਚੱਕੀ ਆ ਜਾਂ ਪੁਰਾਣੀਆਂ ਚੱਕੀਆਂ ਹੁੰਦੀਆਂ ਆਟੇ ਵਾਲੀਆਂ ਉੱਥੋਂ ਇੱਕ ਉਸ ਨਾਲ ਉਹ ਪੁਲ ਹੇਖਾ ਜਿਹੜਾ ਚੱਕੀ ਦਾ ਉਹ ਲੈ ਲਿਆ ਜੀ ਉਹ ਨਿਸ਼ਾਨ ਦਾ ਜਿਹੜਾ ਪੁੜ ਹੁੰਦਾ ਨਾ ਜੀ ਦੇ ਨਾਲ ਉਹ ਕਣਕ ਜਿਹੜੀ ਉਹ ਪਿਵਿੰਦੀ ਉਹ ਹੇਕ ਪੁੜ ਚੰਗਾ ਸਾਹਿਬ ਬਾਰਾ ਹੁੰਦਾ ਲੇਕਿਨ ਉਹ ਤਾਂ ਦਿਓ ਆ ਉਸ ਚਾਹ ਲਿਆ ਚਾਹ ਕੇ ਤੇ ਉਸ ਆਖਿਆ ਵੀ ਹੁਣ ਅਸਾਂ ਜੰਗਲ ਦੇ ਵਿੱਚ ਨਾ ਇਹ ਹੱਥ ਚ ਲੱਭ ਕੇ ਨਾ ਤਾਂ ਸੱਟਣਾ ਜਿੰਦਾ ਜਿਤਨੀ ਦੂਰ ਜਾ ਕੇ ਡੱਟਾ ਨਾ ਉਹ ਢੇਰ ਤਾਕਤਵਰ ਠੀਕ ਹੈ ਉਸ ਅਸੀਂ ਲਕੀਰ ਛਿੱਕੀ ਬਈ ਆਏ ਲਕੀਰ ਦੇ ਪਿੱਛੇ ਖੜੋ ਕੇ ਅਸਾਂ ਜਾ ਸੱਟਣਾ ਹੁਣ ਉਹ ਦਿਓ ਜਿਹੜਾ ਉਸ ਜੱਫੀ ਨਾਲ ਉਹ ਚਾਹਿਆ ਤਾਂ ਤਾਕਤ ਚ ਆਈ ਦਿਓ ਆਈ ਉਸ ਜ਼ੋਰ ਦਾ ਸੱਟਿਓ ਸਾਰੇ ਦੂਰ ਜਾ ਡੱਟਾ ਉੱਥੇ ਜਾ ਕੇ ਉਸ ਨਿਸ਼ਾਨ ਲਾਇਆ ਨਿਸ਼ਾਨ ਲਾ ਕੇ ਉਸ ਪੋੜ ਮੋੜ ਵਾਪਸ ਲਾਇਆ ਆਂਦਾ ਉਸ ਰੱਖਿਆ ਲਾਇਆ ਬਈ ਦੀਵਾਨੇ ਹੁਣ ਤੇਰੀ ਵਾਰੀ ਉਹ ਸ਼ੂਦਾ ਕਦੀ ਪੋੜਾ ਲੂ ਵੇਖੇ ਕਦੀ ਉਹ ਵੇਖੇ ਉਸ ਦਿਓ ਆਲੂ ਉਸ ਆਖਿਆ ਬਈ ਇਹ ਮੈਥੋਂ ਤਾਂ ਹੱਲਣਾ ਵੀ ਨਹੀਂ ਜ਼ਰੀ ਵੀ ਜੇ ਇਹਨੂੰ ਪਤਾ ਲੱਗ ਗਿਆ ਬਈ ਇਹ ਸਾਰਾ ਪਿਛਲਾ ਡਰਾਮਾ ਆਈ ਇਸ ਤਾਂ ਮੇਰਾ ਇੱਕ ਗਿਰਾਹ ਕਰਨਾ ਹੈ ਬਈ ਹੁਣ ਮੈਂ ਕੀ ਕਰਾਂ ਉਹ ਸੋਚਦਾ ਰਹਿ ਗਿਆ ਇੱਕ ਸੇ ਵਾਰੀ ਨਾ ਉਸ ਐਂ ਕਰਕੇ ਐਂ ਦੂਰ ਵੇਖਿਆ ਨਾ ਐਂ ਕਰਕੇ
ਆਖਣ ਲੱਗਾ ਹਟ ਜਾਓ ਹਟ ਜਾਓ ਇੱਥੋਂ ਹਟ ਜਾਓ ਹਟ ਜਾਓ ਇੱਥੋਂ ਹਟ ਜਾਓ। ਉਸ ਦਿਓ ਆਖਿਆ ਕਮਲਾ ਹੈ ਤੂੰ ਜਲਣਾ ਹੈ ਤੂੰ ਕਿਹਦੇ ਨਾਲ ਗੱਲਾਂ ਪਿਆ ਕਰਦਾ ਨਾ ਕਾਸ਼ ਬੰਦਾ ਨਾ ਬੰਦੇ ਦੀ ਜ਼ਾਤ ਨਾ ਕਾਸ਼ ਸਾਹਮਣੇ ਮੈਂ ਤਾਂ ਇਹਦੇ ਪਿੱਛੇ ਖਲੋਤਾ ਆ ਲਕੀਰ ਦੇ ਮਗੇ ਤੇ ਕਿਹਦੇ ਨਾਲ ਗੱਲਾਂ ਪਿਆ ਤੂੰ ਕਰੇਂਦਾ। ਉਸ ਆਖਿਆ ਮੈਂ ਤੇਰੇ ਨਾਲ ਗੱਲਾਂ ਨੀ ਮੂੰਹ ਪਿਆ ਕਰੇਂਦਾ ਮੈਂ ਤਾਂ ਉਹ ਜੰਗਲ ਦੇ ਅਗਾਂ ਸਮੁੰਦਰ ਨਹੀਂ ਜਿੱਤੇ ਉੱਥੇ ਮੈਂ ਬੰਦਿਆਂ ਨੂੰ ਪਿਆ ਨਾ ਬਈ ਹਟ ਜਾਓ ਹਟ ਜਾਓ ਹਟ ਜਾਓ। ਉਸ ਆਖਿਆ ਤੂੰ ਏਡੀ ਦੂਰ ਜਾ ਸੱਟਣਾ ਇਹ ਪੋੜ ਇਹ ਕਿਸ ਗਰੀਬ ਦਾ ਪੋੜ ਹੈ ਜਿਸ ਤੂੰ ਇਹ ਉਧਾਰ ਮੰਗਿਆ ਹੈ ਉਹ ਤੂੰ ਲੱਭ ਸੀ ਜਾ ਕੇ ਕੌਣ ਖੜੀ ਜਾ ਸੀ। ਉਸ ਆਖਿਆ ਤੂੰ ਤੂੰ ਸ਼ਰੇਤ ਭਾਈ ਜਿੱਤ ਗਿਆ ਤੂੰ ਰਾਣ ਹਾਂ ਤੂੰ ਸ਼ਰੇਤ ਜਿੱਤ ਗਿਆ ਹੁਣ ਉਹ ਨਾ ਦਿਲ ਚ ਹੋਰ ਹੁੰਦੇ ਡਰ ਬਹਿ ਗਿਆ। ਉਸ ਆਖਿਆ ਨਹੀਂ ਹੁਣ ਕੋਈ ਐਸੀ ਤਰਕੀਬ ਮੈਂ ਲੜਾਵਾ ਉਸ ਦਿਓ ਆਖਿਆ ਵੀ ਇਹਦਾ ਖਾਤਮਾ ਜ਼ਰੂਰੀ ਇਹ ਵੱਡੀ ਬਲਾ। ਜਾਂਦੇ ਪਏ ਵਾਪਸ ਆਪਣਾ ਗਾਰ ਹਾਲ ਪਤਾ ਨੀ ਕੀ ਉਹਦੇ ਜ਼ਿਹਨ ਇਹ ਖਿਆਲ ਆਇਆ ਉਸ ਦੀਵਾਨੇ ਦੇ ਉਸ ਉੱਥੋਂ ਜੰਗਲੀ ਕੱਦੂ ਨਿਸ਼ਾਨ ਦਾ ਪਿਆ ਸੀ ਉਹ ਐਵੇਂ ਉਸ ਉੱਥੋਂ ਪੱਟ ਲਿਆ ਉਹ ਉਸ ਨਾਲ ਲੈ ਲਿਆ। ਗਾਰ ਚਾਹੇ ਰਾਤ ਹੋ ਗਈ ਸਮਝਣ ਲੱਗ ਪਏ ਪਤਾ ਨੀ ਉਹਨੂੰ ਕੀ ਖਿਆਲ ਆਇਆ ਉਸਨੂੰ ਦੀਵਾਨੇ ਨੂੰ ਕਿ ਉਹ ਜਿਹਦੇ ਸਿਰ ਰੱਖ ਕੇ ਸੌਂਦਾ ਨਾ ਉਹਦੇ ਉਸ ਉਹ ਕੱਦੂ ਚ ਰੱਖਿਆ ਤੇ ਆਪ ਜਿਹਦੇ ਅੱਗੇ ਲੱਤਾਂ ਕਰਦਾ ਸੀ ਉਹਦੇ ਆਪਣਾ ਸਿਰ ਕਰ ਲਿਓ ਲਤਾਂਦੀ ਸਿਰਾਂਦੀ ਬਣਾ ਲਈ ਉਸ ਤੇ ਸਿਰਾਂਦੀ ਲਤਾਂਦੀ ਬਣਾ ਲਈ ਉਸ ਤੇ ਉੱਤੇ ਚਾਦਰ ਜਿਹੜੀ ਹੈ ਨਾ ਉਹ ਕਰਕੇ ਤੇ ਸਹਿ ਪਿਆ ਤੇ ਅੱਧੀ ਇੱਕ ਰਾਤ ਹੋਈ ਨਾ ਜੀ ਅੱਧੀ ਇੱਕ ਰਾਤ ਤੇ ਉਹ ਉੱਠਿਆ ਦਿਓ ਉਸ ਆਖਿਆ ਹੁਣ ਇਹ ਠੀਕ ਟਾਈਮ ਹੈ ਇਹਦਾ ਸਿਰ ਲਾਵਣ ਦਾ ਇਹਨੂੰ ਮਾਰਨ ਇਹ ਜਿਵੇਂ ਸੁੱਤਾ ਪਿਆ ਨਾ ਇਵੇਂ ਇਹਦੀ ਗਿੱਚੀ ਮਰੋੜਨੀ ਚਾਹੀਦੀ। ਉਹ ਖੈਰ ਉਹ ਜਿਹਦੇ ਅੱਗੇ ਸਿਰ ਕਰਕੇ ਸੌਂਦਾ ਹੁੰਦਾ ਪਤਾ ਇਹਦੇ ਉਹਦੇ ਖਲੋਰ ਰਿਹਾ ਉਹ ਦਿਓ ਉਸ ਨਿਸ਼ਾਨ ਦਾ ਮੁੱਕਾ ਬਣਾਇਆ ਜਿਹੜਾ ਹੁੰਦਾ ਦਿਓ ਦਾ ਬਣਦਾ ਮੁੱਕਾ ਉਸ ਉੱਤੋਂ ਢੇਰ ਜ਼ੋਰ ਨਾਲ ਲਿਆ ਕਿ ਨਾ ਤੇ ਹੇਠਾਂ ਛਿੱਕ ਕੇ ਮਾਰਿਆ ਉਹ ਹੇਠਾਂ ਤਾਂ ਕੱਦੂ ਆ ਉਹ ਫਿਸ ਗਿਆ ਹਨੇਰਾ ਤਾਂ ਅੱਗੇ ਆ ਉਸ ਤਾਂ ਆਪਣੇ ਆਲੂ ਸਮਝਿਆ ਬਈ ਇਹਦਾ ਕੰਮ ਹੋ ਗਿਆ ਤਮਾਮ ਹਾਂ ਉਸ ਉਹ ਚਾਦਰ ਲਾਈ ਤੇ ਉਸ ਆਖਿਆ ਮੈਨੂੰ ਸਮਝ ਆ ਗਈ ਤੂੰ ਕੀ ਕਰੂੰ ਆ ਪਰ ਮੈਨੂੰ ਤਾਂ ਕੁਝ ਨਹੀਂ ਹੋਇਆ ਮੈਨੂੰ ਤਾਂ ਆ ਸਿਰਫ ਸਿਰ ਤੇ ਖੁਰਾਕ ਹੋਈ ਥੋੜੀ ਜਿਹੀ ਹੋਰ ਮੈਨੂੰ ਕੀ ਹੋਣਾ। ਉਸ ਆਖਿਆ ਯਾਰ ਇਹ ਤਾਂ ਕਮਾਲ ਨਹੀਂ ਹੋ ਗਈ ਉਸ ਹੁਣ ਰਾਤੀ ਬਹਿ ਕੇ ਨਾ ਸੋਚਦਾ ਰਿਹਾ ਬਈ ਹੁਣ ਮੈਂ ਇਹਦੇ ਨਾਲ ਕੀ ਕਰਾਂ ਉਸ ਆਖਿਆ ਆਖਰੀ ਇਹਦੇ ਨਾਲ ਰਬਾ ਇਹ ਕਰੇ ਨਾ ਦਮੀ ਇਹਨੂੰ ਜੰਗਲ ਵਿੱਚ ਲੈ ਜਾ ਸਾਂ ਉੱਥੇ ਕਿਦਾਂ ਹੀ ਛੱਡ ਸਾਂ ਜਿੱਥੋਂ ਇਹਨੂੰ ਰਾਹ ਨਾ ਲੱਭੇ ਵਾਪਸ ਆਵਣ ਦਾ ਤੇ ਉੱਥੇ ਹੀ ਕਿਦਾਂ ਹੀ ਵਿਗਾੜ ਸ਼ਿਗਾੜ ਤੇ ਸ਼ੇਰ ਜਿਹੜੀ ਕੋਈ ਜੰਗਲੀ ਜਾਨਵਰ ਹੈ ਉਹ ਇਹਨੂੰ ਖਾ ਜਾ ਸਾਂ ਜਿਹਦੇ ਰਾਹ ਜੂ ਨਹੀਂ ਸੁਲਭ ਉਹ ਨਹੀਂ ਹੋਇਆ ਨਾ ਜੀ ਉਸ ਦਿਓ ਉਹਨੂੰ ਆਖਿਆ ਦੀਵਾਨੇ ਨੂੰ ਲੈ ਬਈ ਦੀਵਾਨੇ ਹੁਣ ਆਖਰੀ ਤੇਰੀ ਮੇਰੀ ਜਿਹੜੀ ਹੈ ਨਾ ਉਹ ਸ਼ਰੇਤ ਜ਼ੋਰ ਅਜ਼ਮਾਈ ਅਸਾਂ ਕਰਨੀ ਉਸ ਆਖਿਆ ਕੀ ਉਸ ਆਖਿਆ ਹੇਠਾਂ ਲਾਂਦਾ ਜੂ ਹੈ ਗਾਰ ਦੂ ਹੇਠਾਂ ਲਾਓ ਤੇ ਜੰਗਲ ਜਾ ਕੇ ਮੁੜ ਤੇ ਨਹੀਂ ਦੱਸਣਾ ਇਸ ਲਈ ਉਹ ਹੇਠਾਂ ਲੈ ਉਸ ਆਖਿਆ ਹੁਣ ਦੱਸ ਉਸ ਆਖਿਆ ਤੋਂ ਤੇ ਮੈਂ ਭਜਣਾ ਰੇਸ ਲਾਉਣੀ ਬਈ ਰੇਸ ਕੌਣ ਜਿੱਤਦਾ ਤੇ ਠੀਕ ਹੈ ਜੀ ਰੇਸ ਲਾ ਲਈ ਸਾਂ ਹੁਣ ਮੁੜ ਉਸ ਦਿਓ ਜਿਹੜਾ ਨਾ ਉਸ ਲਕੀਰ ਚਿੱਕੀ ਬਈ ਇਹਦੇ ਮਗਰ ਅਸੀਂ ਖਲੋਤੇ ਹਾਂ ਤੇ ਇੱਕ ਦੋ ਤਰਾ ਮੈਂ ਕਰੇ ਸਾਂ ਤੇ ਮੁੜ ਅਸਾਂ ਭਜਣਾ ਇੱਥੋਂ ਲਾ ਭਜਣਾ ਉਹ ਹੁਣ ਭੱਜਣ ਵਾਲੇ ਹੀ ਆਣ ਨਾ ਤੇ ਉਸ ਜਿਹੜਾ ਦੀਵਾਨਾ ਆਏ ਉਸ ਦਿਓ ਦੇ ਮੂੰਹ ਵਾਲੂ ਵੇਖਿਆ ਉਹਨੂੰ ਆਖਿਆ ਯਾਰ ਮੈਂ ਇੱਕ ਗੱਲ ਕਰਾਂ ਜੇ ਤੂੰ ਕਾਵੇੜ ਨਾ ਕਰੇ ਤਾਂ ਉਸ ਆਖਿਆ ਕਰ ਗੱਲ ਉਸ ਆਖਿਆ ਗੱਲ ਇਹ ਹੈ ਬਈ ਆਪਣਾ ਕਾਦ ਵੇਂਦਾ ਪਿਆ ਤੂੰ ਤਾਂ ਖੰਭੇ ਤੂੰ ਵੀ ਵੱਡਾ ਤੇ ਐਡੀ ਐਡੀ ਤੇਰੀ ਟੰਗ ਤੇ ਮੈਂ ਇਨਸਾਨ ਆ ਐਡੀ ਸਾਰੀ ਮੇਰੀ ਟੰਗ ਹੈ ਇਹ ਹੁਣ ਤੇਰਾ ਮੇਰਾ ਮੁਕਾਬਲਾ ਤਾਂ ਭੱਜਣ ਦਾ ਕੋਈ ਨੀ ਨਾ ਮੁਕਾਬਲਾ ਤਾਂ ਹੁੰਦਾ ਜਿਵੇਂ ਦੋਵੇਂ ਇੱਕੋ ਜਿਹੇ ਜੁੱਸੇ ਵਾਲੇ ਹੋਵੇ ਇੱਕੋ ਜਿਹੀ ਤਾਕਤ ਵਾਲੇ ਹੋਵੇ ਮੁਕਾਬਲਾ ਤਾਂ ਹੁੰਦਾ ਇਹ ਕਿਹੜਾ ਮੁਕਾਬਲਾ ਹੋਇਆ ਤੇ ਤੂੰ ਤਾਂ ਦੋਵੇਂ ਚਾਰ ਕਦਮ ਪਟਣੇ ਤੇ ਤੂੰ ਉਹ ਅੱਗਾਂ ਜਾਣਾ ਤੇ ਮੈਂ ਗਰੀਬ ਕਿਵੇਂ ਤੇਰੇ ਨਾਲ ਭੱਜਣਾ ਹੈ ਇਹ ਤਾਂ ਕਾਹੀ ਨਾ ਗੱਲ ਉਹ ਸੋਚੀ ਪੈ ਗਿਆ ਦੇ ਉਸ ਆਖੇ ਗੱਲ ਤਾਂ ਸਹੀ ਪਿਆ ਕਰੇਂਦਾ ਉਸ ਆਖੇ ਤੂੰ ਸੱਚਾ ਹੈ ਉਸ ਅੱਗੇ ਮੁੜ ਇਹੀ ਕਰੇਨੇ ਬਈ ਇਹਦਾ ਹੱਲ ਇੱਕ ਮੇਰੇ ਕੋਲ ਹੈ ਬਈ ਮੈਂ ਇੱਥੇ ਖਲੋਤਾ ਤੇ ਮੈਂ ਤੈਨੂੰ 10-15 ਮਿੰਟ ਦੇਣਾ ਤੂੰ ਬਾਜ ਲਾ ਜਿਤਨਾ ਬਾਜ ਸਕਦਾ ਉਹ ਜਿਹੜੀਆਂ ਟੰਗਾਂ ਵਾਲੀ ਤੇਰੀ ਕਮੀ ਹੈ ਨਾ ਉਹ ਇਹੀ ਯਾਰ ਪੂਰੀ ਹੁੰਦੀ ਵੀ ਮੈਂ ਇੱਥੇ ਖੜਾ ਤੂੰ ਬਾਜ ਲਾ ਤੇ ਮੈਂ ਮੁੜ 15-1 ਮਿੰਟਾਂ ਬਾਅਦ ਭਜਣਾ ਜਿਹੜਾ ਹੈ ਨਾ ਉਹ ਸ਼ੁਰੂ ਕਰਸਾਂ।
ਉਹ ਖੈਰ ਹੋ ਸਕਿਆ ਇੱਕ ਦੋ ਤ੍ਰੈ ਉਹ ਦੀਵਾਨਾ ਭੱਜ ਵਗਿਆ ਕਿਸੇ ਅਗਾਂ ਭੱਜਦਾ ਭੱਜਦਾ ਅਗਾਂ ਗਿਆ ਨਾ ਅਗਾਂ ਵੇਖਿਓ ਸੋ ਇੱਕ ਛੇੜੂ ਵਧਾ ਹੋਵੇ ਉਹ ਭੇਡਾਂ ਚ ਰਹਿੰਦਾ ਵਧਾ ਉਸ ਉਹਨੂੰ ਆਖਿਆ ਬਈ ਯਾਰ ਇੱਕ ਭੇਡ ਮੈਨੂੰ ਨਾ ਮੋਲ ਦਿੰਦਾ ਉਸ ਆਖਿਆ ਦੇਨਾ ਇਤਨੀਆਂ ਭੇਡਾਂ ਨੇ ਇੱਕ ਤੂੰ ਲੈ ਲਾ ਉਸ ਆਖਿਆ ਇਤਨੇ ਪੈਸੇ ਉਸ ਆਖਿਆ ਇਲਾ ਪੈਸੇ ਉਹ ਛੇੜੂ ਜਿਹੜਾ ਉਹਦੇ ਕੋਲ ਛੁਰੀ ਵੀ ਆ ਉਹ ਵੀ ਉਸ ਮੰਗ ਲਈ ਬਈ ਯਾਰ ਛੁਰੀ ਮੇਰੇ ਹੱਲ ਕਰ ਉਸ ਉਹ ਭੇਡ ਜਿਹੜੀ ਹੈ ਨਾ ਉਹਨੂੰ ਜ਼ਬਾ ਕਰ ਛੱਡੇ ਡੇਢ ਡੋਂਦਾ ਉਸ ਪਾੜਿਆ ਚੀਰਿਆ ਉਸ ਨਾਲ ਛੁਰੀ ਨਾਲ ਵਿੱਚੋਂ ਆਂਦਰਾਂ ਉਜਰੀ ਉਸ ਜਿਹੜੀਆਂ ਨਾ ਉਹ ਘੱਟ ਘੱਟ ਹੁਣ ਉਹ ਰਾਹ ਜਿਹਾ ਬਣਿਆ ਹੋਇਆ ਜਿੱਥੋਂ ਭੱਜ ਕੇ ਆਇਆ ਉਸ ਰਾਹ ਦੇ ਵਿੱਚ ਉਸ ਆਂਦਰਾਂ ਵੀ ਅਸੀਂ ਖਿਲਾਰ ਛੱਡੀਆਂ ਉਸ ਉਜਰੀ ਵੀ ਖਿਲਾਰ ਛੱਡੀ ਠੀਕ ਹੈ ਨਾ ਤੇ ਆਪ ਉਤਾਂ ਰੁੱਖ ਵੱਡਾ ਉਸ ਤੇ ਚਾੜ ਗਿਆ ਤੇ ਉਹਨੂੰ ਛੇੜੂ ਨੂੰ ਆ ਕੇ ਉਸ ਬਈ ਇੱਥੋਂ ਹੁਣੇ ਮਗਰੂ ਆਉਣੇ ਭੱਜਦਾ ਭੱਜਦਾ ਦਿਓ ਉਸ ਮੇਰਾ ਹੈ ਤੇ ਇੱਥੋਂ ਪੁੱਛਣਾ ਬਈ ਤੂੰ ਵੇਖਿਆ ਨੂੰ ਤੇ ਉਹਨੂੰ ਆਖੀ ਬਈ ਹਾਂ ਬਿਲਕੁਲ ਮੈਂ ਡਿੱਠਾ ਆਈ ਤੇ ਆਏ ਉਸੇ ਦੀਆਂ ਤੇ ਆਏ ਉਹ ਜਰੀ ਤੇ ਆਏ ਆਂਦਰਾਂ ਉਸੇ ਦੀਆਂ ਪਈਆਂ ਹੋਈਆਂ ਤੇ ਉਸ ਮੈਂ ਇੱਥੋਂ ਛੁਰੀ ਲਈ ਆ ਉਸ ਆਪਣਾ ਡੇਢ ਚੀਰਿਆ ਉਸ ਆਖਿਆ ਮੇਰੀ ਤੇ ਲੱਗੀ ਹੋਈ ਹੈ ਰੇਸ ਤੇ ਮੈਂ ਉਹਦੇ ਨਾਲ ਦਿਓ ਨਾਲ ਤੇ ਮੇਰਾ ਬਾਰੀ ਵਜੂਦ ਹੈ ਬਾਰੀ ਵਜੂਦ ਨਾਲ ਭਲਾ ਕਿਤੇ ਭਜੀਂਦਾ ਤੇ ਮੋੜ ਉਸ ਆਇਆ ਆਪਣੀ ਆਂਦਰਾਂ ਤੇ ਉਹ ਜਰੀਆਂ ਆਏ ਉਹਦੀ ਪਈਆਂ ਤੇ ਜਿਸਲੇ ਉਸ ਤੋਂ ਪਿੱਛੇ ਤੋਂ ਇੰਜ ਨੱਸਿਆ ਨਾ ਆ ਜਿਵੇਂ ਤੂਫਾਨ ਤੇ ਹਵਾ ਨਹੀਂ ਨੱਸਦੀ ਇੰਜ ਯਾਰ ਤੇ ਜਿਹਨੇ ਮੋੜ ਉਹ ਅਗਾਂਹ ਵਾਗ ਗਿਆ ਉਸ ਆਖਿਆ ਹਾਲਾ ਮੁੜ ਮੈਂ ਇਵੇਂ ਕਰੇ ਸਾਂ ਉਹ ਆਪ ਚਾੜ ਗਿਆ ਰੁੱਖ ਤੇ ਆਂਦਰਾਂ ਤੇ ਉਹ ਜਰੀ ਉੱਥੇ ਹੀ ਹੇਠਾਂ ਪਈ ਹੋਈ ਹੁਣ ਉਹ ਪਿੱਛੋਂ ਝੜ ਤਾਈ ਉਹ ਵੀ ਗਰਜਦਾ ਹੋਇਆ ਕਾਵੜ ਕਰੇਂਦਾ ਬਣਾ ਆਵੇ ਮਗੇਰ ਉਹ ਜਿਸਲੇ ਆਇਆ ਨਾ ਤੇ ਉਸ ਵੇਖਿਆ ਬਈ ਇਹ ਤਾਂ ਦਿਸਦਾ ਕੋਈ ਨੀ ਪਿਆ ਉਹ ਦੀਵਾਨਾ ਉਸ ਛੇੜੂ ਤੂੰ ਪੁੱਛਿਓ ਸੋ ਬਈ ਇੱਥੇ ਇੱਕ ਵੇਖਿਆ ਨੂੰ ਇੱਕ ਦੀਵਾਨਾ ਇੱਕ ਵਧਾ ਆਈ ਇੱਕ ਬੰਦਾ ਵਧਾ ਉਸ ਆਖਿਆ ਬਿਲਕੁਲ ਵੇਖਿਆ ਉਸ ਆਖਿਆ ਮੁੜ ਉਹ ਕਿਹਦੇ ਗਿਆ ਉਸ ਆਖਿਆ ਜਾਣਾ ਕਿਦੂ ਆ ਸੋ ਉਸ ਮੈਂ ਆਖਿਆ ਬਈ ਮੇਰੀ ਰੇਸ ਲੱਗੀ ਹੋਈ ਇੱਕ ਦਿਓ ਨਾਲ ਪਰ ਮੈਥੋਂ ਵਜਿੰਦਾ ਕੋਈ ਨੀ ਆਇਆ ਏਡਾ ਮੇਰਾ ਡੇਢ ਡੇਢ ਦਾ ਵਜੂਦ ਤੇ ਮੈਂ ਕਿਤੇ ਰੇਸ ਹਾਰ ਨਾ ਜਾਵਾਂ ਉਸ ਮੈਥੋਂ ਛੁਰੀ ਲਈ ਆ ਮੁੜ ਉਸ ਆਪਣਾ ਡੇਢ ਚੀਰਿਆ ਵਿੱਚੋਂ ਆਪਣੀ ਆਂਦਰਾਂ ਤੇ ਓਜਰੀਆਂ ਵਿੰਦਾ ਨੂੰ ਪਿਆ ਆਇਆ ਹੁੰਦੀਆਂ ਧੋਈਆਂ ਆਂਦਰਾਂ ਤੇ ਆਏ ਓਜਰੀ ਤੇ ਮੁੜ ਉਹ ਜੂ ਜਿਹਨੇ ਭੱਜਾ ਜਿਵੇਂ ਆਏ ਹਵਾ ਤੇ ਗੋਲੀ ਤਰ੍ਹਾਂ ਉਹ ਗਾਂ ਵਗ ਗਿਆ ਉਹਨੂੰ ਪਿਛਲੀ ਤਾਂ ਗੱਲ ਭੁੱਲ ਗਈ ਉਸ ਨੂੰ ਦਿਓ ਨੂੰ ਬਈ ਮੈਂ ਤਾਂ ਉਹਨੂੰ ਕਿਤੇ ਰਾਹ ਬੁਲਾਉਣਾ ਉਹਨੂੰ ਆਪਣੀ ਪੈ ਗਈ ਬਈ ਇਹ ਤਾਂ ਮੈਂ ਰੇਸ ਨਾ ਹਾਰ ਜਾ ਉਸ ਆਖਿਆ ਬਈ ਉਹ ਤਾਂ ਏਡਾ ਸਾਰਾ ਬੰਦਾ ਹੋਆ ਤੇ ਜੇ ਉਹਨੂੰ ਵਜੂਦ ਪੇ ਬਾਰਾ ਲੱਗਦਾ ਤੇ ਮੈਂ ਤਾਂ ਏਡਾ ਵਜੂਦ ਹੈ ਮੇਰਾ ਤੇ ਮੈਂ ਤਾਂ ਮੁੜ ਰੇਸ ਹਾਰ ਜਾਣੀ ਉਸ ਆਖਿਆ ਉਹ ਲੈ ਆ ਉਹ ਛੁਰੀ ਲੈ ਆ ਉਹਨੂੰ ਆਖਿਓ ਉਸ ਨੂੰ ਉਹ ਜਿਹੜਾ ਆਈ ਉਹ ਲਈ ਵਧਾ ਭੇਡਾਂ ਦਾ ਛੇੜੂ ਚਰਵਾ ਉਹਨੂੰ ਆਖਿਓ ਉਸ ਬਈ ਉਹ ਰਹੋ ਛੁਰੀ ਲੈ ਉਹ ਤਾਂ ਉਸ ਅਸੀਂ ਆਪਣਾ ਡੇਢ ਜਿਵੇਂ ਚੀਰਿਆ ਨਾ ਉਹ ਆਂਦਰਾਂ ਉਹ ਜਿਹੜੀ ਜਿਵੇਂ ਬਾਹਰ ਆਈਆਂ ਤੇ ਉਹ ਮਰ ਗਿਆ ਦੇ ਉਹ ਮਰ ਗਿਆ ਉਹ ਮੁੜ ਉੱਤੋਂ ਰੁੱਖ ਤੂੰ ਲੱਥਾ ਉਸ ਦਾਂਦਾਂ ਦਾ ਇੱਕ ਛਕੜਾ ਲਿਆ ਰੇੜਾ ਵੱਡਾ ਲਿਆ ਉਸ ਦੋ ਦਾਂਦਾਂ ਦਾ ਤਰੋਂ ਦਾ ਉਹਦੇ ਉੱਤੇ ਉਸ ਜਿਹੜੀ ਦਿਓ ਦੀ ਲਾਸ਼ ਆਈ ਨਾ ਉਹ ਲੱਦੀ ਲੱਦ ਕੇ ਮੁੜ ਉਹ ਬਾਦਸ਼ਾਹ ਲੈ ਗਿਆ ਉਸ ਆ ਗਿਆ ਆ ਮੈਂ ਬਣਾ ਮਾਰ ਛੱਡੀ ਉਸ ਮੁੜ ਉਹਨੂੰ ਇਨਾਮ ਦਿੱਤਾ ਉਹਨੂੰ ਆਪਣਾ ਸੈਕਟਰੀ ਜਿਹੜਾ ਹੈ ਉਸ ਜਾਂ ਵਜ਼ੀਰ ਮੁਸ਼ੀਰ ਮੁਕਰਰ ਕਹਾਣੀ ਤਾਂ ਇੱਥੇ ਮੁੱਕ ਜਾਂਦੀ ਇਹਦੇ ਵਿੱਚੋਂ ਕਈ ਗੱਲਾਂ ਸਾਨੂੰ ਲੱਭਦੀਆਂ ਇੱਕ ਇਹ ਹੈ ਕਿ ਜਦੋਂ ਤੁਸੀਂ ਕਿਸੇ ਕੰਮ ਨੂੰ ਨਿਕਲੋ ਤੇ ਰਾਹ 'ਚ ਬੜੀਆਂ ਮੁਸੀਬਤਾਂ ਵੀ ਆਉਂਦੀਆਂ ਵੱਡੇ ਕੰਮ ਵਾਸਤੇ ਤੇ ਉਹਨਾਂ ਮੁਸੀਬਤਾਂ ਤੋਂ ਘਬਰਾਵਣ ਦੀ ਲੋੜ ਨਹੀਂ ਆਉਂਦੀ ਤੇ ਇੱਕ ਹੋਰ ਜਿਹੜੀ ਗੱਲ ਜਿਹੜੀ ਸਭ ਤੋਂ ਅਹਿਮ ਗੱਲ ਹੈ ਉਹ ਇਹ ਹੈ ਕਿ ਜਦੋਂ ਤੁਹਾਡਾ ਕੋਈ ਵੱਡਾ ਮਕਸਦ ਹੋਵੇ ਟਾਰਗੇਟ ਵੱਡਾ ਹੋਵੇ ਤੇ ਉਸ ਤੋਂ ਨਾ ਘਬਰਾਓ ਉਹਨੂੰ ਉਹ ਹੋ ਸਕਦਾ ਦਿਓ ਜਿਹੜਾ ਵੱਡਾ ਹੋ ਤੇ ਆਪਣੇ ਆਪ ਨੂੰ ਕਦੀ ਨਿੱਕਾ ਨਾ ਸਮਝੋ ਠੀਕ ਹੈ ਨਾ ਤੇ ਜੇ ਜ਼ਰੂਰਤ ਹੋਵੇ ਤੁਹਾਡੇ ਅੰਦਰ ਜਜ਼ਬਾ ਹੋਵੇ ਦੀਵਾਨੇ ਦੀ ਤਰ੍ਹਾਂ ਤੇ ਵੱਡੇ ਵੱਡੇ ਟਾਰਗੇਟ ਵੀ ਉਹ ਇੱਕ ਦਿਓ ਜਿਹੜਾ ਹੈ ਉਹ ਸਾਡਾ ਟਾਰਗੇਟ ਹੈ ਉਹ ਸਾਡਾ ਮਕਸਦ ਹੈ ਉਹਨੂੰ ਹਾਸਿਲ ਜਿਹੜਾ ਹੈ ਉਹ ਕੀਤਾ ਜਾ ਸਕਦਾ ਤੇ ਲੋਕ ਇੱਕ ਹੋਰ ਗੱਲ ਵੀ ਜਦੋਂ ਤੁਸੀਂ ਨਿਕਲਦੇ ਹੋ ਕਿਸੇ ਵੱਡੇ ਕੰਮ ਵਾਸਤੇ ਤੇ ਜਿਹੜੇ ਰਾਹ 'ਚ ਤੁਹਾਨੂੰ ਟਕਰਾਉਣ ਵਾਲੇ ਲੋਕ ਉਹਨਾਂ ਨੂੰ ਆਉਂਦੇ ਨੇ ਤੇ ਕਮਲੇ ਨੇ ਇਹ ਤਾਂ ਜੱਲਣ ਇਸੇ ਤੋਂ ਉਹਨੂੰ ਵੀ ਲੋਕਾਂ ਆਖਿਆ ਵੀ ਕਮਲਾ ਉਹਦੇ 'ਤੇ ਜਾਂਦਾ ਦੀਵਾਨਾ ਤੇ ਤੁਸੀਂ ਵੀ ਜਿਸਲੇ ਵੱਡੇ ਕੰਮ ਵਾਸਤੇ ਨਿਕਲੋਗੇ ਲੋਕ ਤੁਹਾਨੂੰ ਰਾਹ 'ਚ ਜਿਹੜਾ ਹੈ ਨਾ ਉਹ ਡਿਸਕਰੇਜ ਕਰਨਗੇ ਠੀਕ ਹੈ ਨਾ ਉਹ ਤੁਹਾਨੂੰ ਮਜਨੂੰ ਸਮਝਣਗੇ ਪਾਗਲ ਸਮਝਣਗੇ ਤੇ ਲੇਕਿਨ ਅਗਰ ਤੁਹਾਡੇ ਅੰਦਰ ਜਜ਼ਬਾ ਹੈ ਉਸ ਦੀਵਾਨੇ ਦੀ ਤਰ੍ਹਾਂ ਤੇ ਮੁੜ ਤੁਸੀਂ ਉਹਨਾਂ ਦੀ ਪਰਵਾਹ ਨਾ ਕਰੋ ਮੁੜ ਤੁਸੀਂ ਆਪਣਾ ਹਦਫ ਜਿਹੜਾ ਹੈ ਨਾ ਉਹਨੂੰ
हासिल जेड़ा है कर लो। मेनू वो गल भी याद आंदी है वो राइट ब्रदर्स दी, भाई जिन्ना वो जहाज बनाया है दो बिरान आंदे शादी भी उन्होंने ना ही की और इसे मकसद चो लगे रहे तो लोग उन्होंने दीवाने की तरह आंदे पागल है। फ्रांस के अखबारा भी उन्होंने आख्या भी ये परिंदे वाकुन किवें आवाज च उड़ना चाहते, लेकिन उन्हें कर विखाया ते आज सफर जेड़ा है उन्होंने वजह तू साडा जेड़ा है वो आसान हो गया है। इवें यार तुसी एडिसन वेख लो, मैं मिसाल देंदा उन्हें कि उस बल्ब इजाद किया आंदे 999 उस अटैम्प्ट लिया जिवें दीवाने भावें पहली अटैम्प्ट च ना ना अपना हदफ हासिल किया सही उन्हें चार पांच वारियां लग गई इवें यार उस 999 अटैम्प्ट लिया ते आंदे उन्हें जेड़ा नाल काम करने वाला असिस्टेंट आई वो थक हार गया है भाई एक कदान तुसा रोशनी बना रहनी है जी असा तो 1700 सहियां विच वेखियां पीतल लाया लोहा लाया इवें कर लो ते कश नहीं इथों तक कोई नहीं नूर निकलिया ते असी तो हार गए हैं। उसा क्या असी नाकाम नहीं होए एडिसन आख्या सानू ये पता लग गया भी इन्हां 999 सहियां दे विच नूर रोशनी नहीं आ सकती मुड़ आख दे आखिरी अटैम्प्ट जेड़ा ना ਉਹ ਸਪਾਰਕ ਨਿਕਲਿਆ ਆਈ ਰੋਸ਼ਨੀ ਨਿਕਲੀ ਆਈ ਉਸ ਲਿਆਂਦੇ ਨੂੰ ਆਪਣੀ ਅੱਖੀ ਤੋਂ ਵੀ ਮਹਿਰੂਮ ਹੋ ਗਿਆ ਆਈ ਉਹਦੇ ਸੈਕਟਰੀ ਉਹਨੂੰ ਦੱਸਿਆ ਆਈ ਬਈ ਜਿਹੜਾ ਨਾ ਅਸਾਂ ਰੋਸ਼ਨੀ ਹੋਣੇ ਦੇ ਚੋਂ ਨਿਕਲ ਆਈ ਆਂਦੇ ਨੱਚਦਾ ਹੋਇਆ ਮੁੜੋ ਗਲੀਆਂ ਬਾਜ਼ਾਰਾਂ 'ਚ ਨਿਕਲਿਆ ਤੇ ਉਸ ਆਖਿਆ ਬਈ ਮੈਂ ਅੱਜ ਦੁਨੀਆ ਨੂੰ ਰੋਸ਼ਨ ਕਰ ਛੱਡਿਆ ਤੇ ਐਵੇਂ ਯਾਰ ਵੱਡੇ ਟਾਰਗੇਟ ਵਾਸਤੇ ਦੀਵਾਨੇ ਦੀ ਤਰ੍ਹਾਂ ਸਾਨੂੰ ਆਪਣੀ ਰਾਹ ਤੇ ਅਗਰ ਅਸੀਂ ਨਿਕਲੀਏ ਤੇ ਅਸੀਂ ਵੀ ਹਨੇਰੇ ਜਿਹੜੇ ਹੈ ਉਹ ਦੂਰ ਕਰ ਸਕਦੇ ਹਾਂ ਤੇ ਅੱਜ ਦੀ ਇਹ ਕਹਾਣੀ ਤੇ ਆਪਣੇ ਉਸ ਦੇ ਜਿਹੜਾ ਉਹਦਾ ਸਬਕ ਹੈ ਉਸ ਨਾਲ ਅਸੀਂ ਇਖਤਤਾਮ ਕਰਦੇ ਹਾਂ ਜੀ। ਜਦੋਂ ਵੀ ਕਿਸੇ ਵੱਡੇ ਮਕਸਦ ਵਾਸਤੇ ਟੁਰਿੰਦਾ ਮੁਸੀਬਤਾਂ ਆਉਂਦੀਆਂ ਰਹਿੰਦੀਆਂ ਤੇ ਉਹਨਾਂ ਦਾ ਮੁਕਾਬਲਾ ਕਰਨਾ ਪੈਂਦਾ। ਅੱਜ ਦੀ ਕਹਾਣੀ ਸਾਨੂੰ ਖੁਦ ਇਤਮਾਦੀ ਵੀ ਸਿਖਾਉਂਦੀ ਹੈ ਕਿ ਕੋਈ ਵੀ ਵੱਡਾ ਹਦਫ ਆਪਣੇ ਦਿਮਾਗ ਨੂੰ ਚਲਾ ਕੇ ਤੁਸੀਂ ਹਾਸਿਲ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਜਿਸਮ ਜਿਹੜਾ ਹੈ ਉਹ ਦਿਓ ਆਰ ਵੱਡਾ ਹੀ ਹੋਵੇ, ਨਿੱਕੇ ਜਿਸਮ ਵੀ ਵੱਡੇ ਦਿਮਾਗ ਨਾਲ ਆਪਣੀ ਕਾਮਯਾਬੀ ਹਾਸਿਲ ਕਰ ਸਕਦੇ ਨੇ। ਇਸ ਦੇ ਨਾਲ ਹੀ ਸਾਨੂੰ ਇਜਾਜ਼ਤ ਦਿਓ।